ਚਾਈਨਾ ਵਾਲਿਆਂ ਦੇ ਕਾਰਨਾਮੇ ਦੇਖ ਲਓ। ਛੋਟੇ ਜਿਹੀ ਟਰਾਲੀ ਦੇ ਵਿੱਚ ਕਿੰਨੀ ਲੱਕੜਾਂ ਲੱਦੀਆਂ ਪਈਆਂ, ਕਿੰਨਾ ਵਜਨ ਹੋਊ ਦੇਖ ਲਓ ਬਈ ਇਹਦਾ। ਸੰਦ ਵੀ ਗਾੜੀ ਟਰੈਕਟਰ ਵੀ ਛੋਟਾ ਜਿਹਾ ਪਾਇਆ, ਥੱਲੇ ਵੀ ਜਮਾਂ ਸਲਾਬ ਆ। ਰਿਸਕ ਦੇਖ ਲਓ ਕਿੰਨੇ ਕਿੰਨੇ ਲੈ ਲੈਂਦੇ ਆ ਤੇ ਜਮਾਂ ਨਹੀਂ ਡਰਦੇ। ਇਹ ਜਮਾਂ ਮੌਤ ਨੂੰ ਆਵਾਜ਼ਾਂ ਮਾਰਨ ਵਾਲੀ ਗੱਲ ਆ। ਜਾਨ ਦੀ ਪਰਵਾਹ ਵੀ ਨਹੀਂ ਹੈਗੀ।